10 साल पहला इस जगह ते आए, उस तो बाद बनाना शुरू होया। मैंने थोड़ा जा दसूंगे मिट्टी के बर्तन किवें बनते ने, इस दे की फायदे? ज्यादा पै गया क्योंकि एक एक बंदे नूं चार चार पांच पांच तो बीमारियां है, तो बंदा केड़ी केड़ी चीज की दवाई खावे। इस करके अगले कहते यही भांडे यूज करिए असी, जिन्हां साडियां बीमारियां कट्टियां जाए। मिट्टी के भांडे सब्जी बना देंगे, कोई गैस नहीं होंदा सी, कोई बीमारी नहीं लगती होंदी सी। इस टाइम कुकर दे विच बनांदे आ सब्जी, उह गैस नाल बनदी आ सब्जी। उह गैस अजकल लोकां दे गैस ज्यादा होण लगी, पैर गोडे दुखण लगे, उह दंद नहीं रहे पैदे वाले, जिद्दां कि लादो कि मुआसे आउण लगे, मुँह दे उत्ते लादो जिद्दां मर्जी। सत श्रीकाल दोस्तों, मैं हाँ तुहाडा अपना राजू गुप्ता। अज तुहानूं असी जलंधर लैके आए हाँ, जिस जगह दे उत्ते तुहानूं घड़े दे फायदे दसांगे। तुसी भी सोच रहे होंगे कि घड़े दे की फायदे हो सकते हैं। दोस्तों घड़े दे बहुत फायदे ने, जेकर तुसी घड़े दे विच पानी पीने हो, जेकर तुसी कच्चे बर्तन दे बने भांडिया दे विच खाना खाते हो या फिर खाना बनाते हो, उस दे बड़े फायदे होंगे ने। अज इस बारे ही तुहाडे तक जानकारी असी जिहड़ी है वह जरूर पहुँचावांगे, क्योंकि गर्मियां दा दिन चल रहा है, जून दे अखीरले दिन ने, इस तों बाद अगले कुछ महीनों में बरसात ने जोर फड़ना है। इन्हां सीजनां दे विच तुहानू तंदुरुस्त किवें रहना चाहिए है, तुहानू चंगा किवें रहना चाहिए है, उस बारे भी तुहाडे तक जानकारी पहुँचावांगे। पर अज तुहाडे लई खास ये वीडियो मिट्टी के बने बर्तन अते घड़े दे उत्ते है। सब तो पहला तुसी ये तस्वीर जरूर देखो, ये पूरा घुमियार महला है, जिस जगह दे उत्ते घुमियार रहिंदे ने अते उन्हां वल्लों ही ये बर्तन जिहड़े ने उह बनाए जांदे ने। सारे तरीके दे पहला तो चलो घड़े होंदे सीगे, आ तुसी पहला घड़े देखो, पहला आ घड़े होंदे सीगे, आ वाले घड़े होंदे सीगे जिन्हां दे उत्ते सिर्फ ढक्कन रखीदा सीगा ते एकदम पानी ठंडा रहिंदा सी। पर हुण लोक मॉडिफाई होण लग पए ने, लोगों ने भी जुगाड़ लगाना शुरू कर दिता, उस तो बाद आ वाले घड़े आने शुरू हो गए, क्योंकि लोग कई लोग बार बार ढक्कन चक के पीना पसंद नहीं करते, तो उन्होंने एक टूटी ला दी है। तो हुण टूटी नूं तुसीं ऑन करो, ऑफ करो, इहदे विच पानी लो अते पानी भर लो। बाबे उहदे बड़े फायदे ने, उह फायदे भी तुहाडे तक जरूर दसांगे। उस दे नाल ही आ बर्तन भी रखे हुए ने, आ देखो तुसीं बड़े, जेकर तुसीं वीडियो सोशल मीडिया दे उत्ते वीडियो देखदे होंगे तां वीडियो दे विच तुसीं बड़ा कुल्लड़ चाह सुनिया होगा, उस तो बाद हांडी चिकन सुनिया होगा, हांडी मटन सुनिया होगा। तो इन सारिया के जो कच्चे बर्तना बनता उसके बड़े फायदे होंगे ने। कच्चे बर्तना जेकर तुसी खाना बनाने हो या फिर होर कोई चीज़ बना के खाने हो पीने हो, सारा ही फायदेमंद होंगे है। किवें होंगे उस बारे भी थोड़े तक जानकारी देवे, पर उस तो पहला तुसी ये सारे ही बर्तन देखो, ये कौलियां ने, उस तो बाद पहला जमाने दे विच जदों असी पंजाबी ठेठ पंजाबी दे विच इसनूं जिहड़ा है उह गड़वी बोल दिंदे सीगे, तां इह सारियां चीज़ां जिहड़ियां ने उह पईआं होईआं ने। बाकी आ पूरा समान देखो तुसीं, सारा ही लग्या होया जो कि इस जगह दे उत्ते ही बनाया जांदा है, इस जगह दे उत्ते ही बना के जिहड़ा है प्रोपर तैयार किया जाता है, क्योंकि इन्हां दा काम काफ़ी लंबे समय तो चल रहा है इस जगह दे उत्ते। जो सीजन हुंदा है उह सीजन दे हिसाब दे नाल सारियां चीज़ां जिहड़ियां ने उह बणाउंदे ने। तो इस वक्त असी जिहड़ा है वह जलंधर दे विच खड़े हाँ, जलंधर सोडल दे विच खड़े हाँ, जिस जगह दे उत्ते जिहड़ा है ये बर्तन बनाए जाते हैं। हालांकि इस जगह दे उत्ते मात्रा थोड़ी है, पर इसके फायदे दसन वाले लोग इत्थे बहुत ने, गलबात भी करांगे। मतलब एक तो शुक्रिया तुहाडा, तुसी समां दित्ता। मैं बोलनी तो तुसी बोलदे नहीं हैगे हो, थोड़ा तो दस दो, तुहानूं पता तो होना तुसी बर्तन बनाउंदे हो, भांडे बनाउंदे हो, सारा कुछ। कदों तो तुसी काम कर रहे हो मिट्टी के बर्तन बनाउंदे? मैनू 10 साल हो गए बनांदे। 10 साल तो तुसी काम कर रहे हो? मेरी मैरिज तो बाद ही मैं इत्थे बनांदी। 10 साल पहला इस जगह ते आए, उस तो बाद ही बनाना शुरू होया। मैनू थोड़ा जिहा दसूंगे मिट्टी के बर्तन किवें बनते ने, इस दे की फायदे ने? इन्हां दे फायदे भी आ, जिस तरह जिन्हां नूं शूगर करके इन्हां नूं बीपी अटैक वाले जां उन्हां दे वास्ते वधिया वा, पानी घड़े दा पीना चाहिए वा। अच्छा, ई बणदे किवें ने बर्तन? मिट्टी दे पहला मिट्टी नूं बनाने आ, भे के कुट के छाण के फिर इन्हूं चक ते चला के फिर इन्हां दे तैयार करदे आ समान। मटीरियल स्पैशल मिट्टी भी हुंदी है या फिर किसी भी मिट्टी दे नाल ए बर्तन बणदे? नहीं, चीकनी मिट्टी हुंदी है, किसी मिट्टी नाल नहीं बणदी। जिस तरह रेतली मिट्टी होगी उन्हां नाल तां भांडा तैयार ही नहीं होना, चीकनी मिट्टी नाल ही होना। ਪੰਜਾਬ ਦੇ ਵਿੱਚ ਚਿਕਨੀ ਮਿੱਟੀ ਮਿਲਦੀ ਹੈ ਜਾਂ ਫਿਰ ਤੁਹਾਨੂੰ ਬਾਹਰੋਂ ਲਿਆਉਣੀ ਪੈਂਦੀ ਹੈ? ਨਹੀਂ, ਬਾਹਰੋਂ ਹੀ ਲਿਆਉਣੀ ਪੈਂਦੀ ਹੈ, ਹਮੀਰਾ ਪਿੰਡ ਤੋਂ। ਪੰਜਾਬ ਤੋਂ ਬਾਹਰ ਹੈ ਇਹ ਪਿੰਡ? ਨਹੀਂ, ਪੰਜਾਬ ਤੋਂ ਬਾਹਰ ਨਹੀਂ, ਇੱਥੇ ਹੀ ਆ ਵਿੱਚ, ਪੰਜਾਬ ਵਿੱਚ ਹੀ ਹੈ।
ਜਗ੍ਹਾ ਤੋਂ ਤੁਸੀਂ ਮਿੱਟੀ ਲੈ ਕੇ ਆਉਂਦੇ ਹੋ ਤੇ ਉਸ ਤੋਂ ਬਾਅਦ ਬਰਤਨ ਤੁਸੀਂ ਬਣਾਉਂਦੇ ਹੋ। ਅੱਛਾ ਮਿੱਟੀ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ ਖਰੀਦ ਕੇ ਲੈ ਕੇ ਆਉਂਦੇ ਹੋ ਜਾਂ ਖਰੀਦ ਕੇ ਲਿਆਉਂਦੇ ਹਾਂ? ਕਿਵੇਂ ਮਿਲਦੀ ਹੈ ਮਿੱਟੀ? 3500 ਰੁਪਏ ਦੀ 4000 ਦੀ ਟਰਾਲੀ ਮਿਲਦੀ ਹੈ ਸਾਨੂੰ। 3500-4000 ਰੁਪਏ ਦੀ ਟਰਾਲੀ ਮਿਲਦੀ ਹੈ। ਕੀ ਬਰਤਨ ਜਿਹੜੇ ਨੇ ਉਹ ਮਿੱਟੀ ਦੇ ਬਣਾਉਂਦੇ ਹੋ? ਸਾਰੇ ਕੁਛ ਹੀ ਬਣਾ ਲਏ, ਜਿਸ ਤਰ੍ਹਾਂ ਪਾਣੀ ਵਾਲੇ ਹੋ ਗਏ, ਪੰਛੀਆਂ ਵਾਸਤੇ ਦੀਵੇ ਹੋ ਗਏ, ਘੜੇ ਹੋ ਗਏ, ਛੋਟੇ ਵੱਡੇ ਮਿੱਟੇ ਕੋਣ ਸਾਰੇ ਚੀਜ਼ਾਂ ਮਿੱਟੀ ਗੋਲਕਾਂ ਵਗੈਰਾ ਸਾਰੀਆਂ ਬਣਾਉਂਦੇ। ਅੱਛਾ ਇਹ ਲੋਕ ਜਿਹੜੇ, ਕਿਉਂਕਿ ਹੁਣ ਟ੍ਰੈਂਡ ਬੜਾ ਚੱਲਣਾ ਸ਼ੁਰੂ ਹੋ ਗਿਆ ਹੈ, ਲੋਕ ਬੜੇ ਲੋਕ ਨੇ ਜੋ ਹੁਣ ਮਿੱਟੀ ਦੇ ਬਰਤਨਾਂ ਦੇ ਵਿੱਚ ਜਿਹੜਾ ਹੈ ਉਹ ਖਾਣਾ ਖਾ ਰਹੇ ਨੇ, ਮਿੱਟੀ ਦੇ ਬਰਤਨਾਂ ਦੇ ਵਿੱਚ ਬਣਾ ਰਹੇ ਨੇ, ਪਾਣੀ ਪੀਣਾ ਵੀ ਸ਼ੁਰੂ ਕਰ ਦਿੱਤਾ ਕਈਆਂ ਨੇ, ਕਿਉਂਕਿ ਟ੍ਰੈਂਡ ਚੱਲਣਾ ਸ਼ੁਰੂ ਹੋ ਗਿਆ। ਪਹਿਲਾਂ ਲੋਕ ਬਹੁਤ ਘੱਟ ਹੁੰਦੇ ਸੀ, ਹੁਣ ਲੋਕਾਂ ਦੀ ਸੰਖਿਆ ਕਿਉਂ? ਪਹਿਲਾਂ ਵਾਲੇ ਸੀ ਜਿਹੜੇ ਉਹ ਭਾਂਡੇ ਹੀ ਵਰਤਦੀਆਂ ਸੀਗੀਆਂ, ਪਰ ਹੁਣ ਨਵੀਂ ਪੀੜ੍ਹੀ ਆ ਗਈ, ਉਹਨਾਂ ਨੇ ਛੱਡ ਦਿੱਤੀਆਂ, ਹੁਣ ਜਿੱਦਾਂ ਜਿੱਦਾਂ ਪਤਾ ਲੱਗਦਾ ਪਿਆ ਵਾ ਹੁਣ ਉਸ ਤਰ੍ਹਾਂ ਹੀ ਫੇਰ ਆਈ ਜਾ ਰਿਹਾ ਜ਼ਮਾਨਾ। ਪਹਿਲਾਂ ਲੋਕਾਂ ਨੇ ਵਿੱਚ ਵਿਚਾਲੇ ਛੱਡਤਾ ਸੀ, ਉਸ ਤੋਂ ਬਾਅਦ ਹੁਣ ਜਿਵੇਂ ਸੋਸ਼ਲ ਮੀਡੀਆ ਤੇ ਸਾਰਾ ਟ੍ਰੈਂਡ ਚੱਲਣਾ ਸ਼ੁਰੂ ਹੋਇਆ ਤੇ ਤਾਂ ਦੁਨੀਆ ਆਈ ਜਾ ਰਹੀ ਹੈ, ਲਿਜਾਈ ਜਾ ਰਹੀ ਹੈ, ਜਿਸ ਤਰ੍ਹਾਂ ਕੁੱਲੜ ਹੋ ਗਏ ਪੀਜ਼ਾ ਵਾਸਤੇ ਵੀ ਲੈ ਕੇ ਜਾ ਰਹੇ ਆ, ਪਹਿਲਾਂ ਚਾਹ ਦੇ ਕੰਮ ਆਉਂਦੇ ਹੁਣ ਪੀਜ਼ਾ ਵਗੈਰਾ ਵਾਸਤੇ ਵੀ ਆਉਂਦੇ ਹੁਣ ਕੰਮ। ਥੋੜੇ ਜਿਹੇ ਬਰਤਨ ਦੇ ਤੁਸੀਂ ਰੇਟ ਦੱਸੋਗੇ? ਮੈਂ ਜੋ ਦਰਸ਼ਕ ਦੇਖ ਰਹੇ ਨੇ, ਕਿਉਂਕਿ ਕਈ ਨੇ ਉਹ ਇਸ ਜਗ੍ਹਾ ਦੇ ਉੱਤੇ ਜ਼ਰੂਰ ਆਉਣਗੇ, ਮੈਨੂੰ ਲੱਗਦਾ ਅਸੀਂ ਕਮੈਂਟ ਸੈਸ਼ਨ 'ਚ ਥਾਂ ਜ਼ਰੂਰ ਮੈਂਸ਼ਨ ਕਰਾਂਗੇ। ਇਹ ਕੀ ਇਹਦੇ ਜਿਹੜੇ ਬਰਤਨ ਹੈਗੇ ਇਹਨਾਂ ਦਾ ਕੀ ਰੇਟ ਹੈਗੇ? ਮੈਂ ਇਹ ਤੋਂ ਸ਼ੁਰੂਆਤ ਕਰੂੰਗਾ। 100 ਰੁਪਏ ਤੋਂ ਸਟਾਰਟਿੰਗ ਹੈ, 100 ਦਾ ਵੀ ਹੈ, 150 ਦਾ, 120 ਰੁਪਏ ਦਾ ਵੀ ਹੈ। ਜਿਹੜੇ ਬਾਹਰੋਂ ਆਏ ਆ ਚੰਡੀਗੜ੍ਹੋਂ, ਇਹ ਵਾਟਰ ਕੂਲਰ, ਇਹ 150 ਦਾ, 200 ਦਾ, 250 ਦਾ, ਇਸ ਤਰ੍ਹਾਂ ਵੱਖਰੇ ਆਪ ਨਹੀਂ ਬਣਾਉਂਦੇ? 6 ਲੀਟਰ ਦਾ, 10 ਲੀਟਰ ਦਾ, 15 ਲੀਟਰ ਦਾ, ਇਸ ਤਰ੍ਹਾਂ ਇਹ ਬਾਹਰੋਂ ਹੀ ਆਉਂਦੇ ਬਣੇ। ਇਹ ਚੰਡੀਗੜ੍ਹ ਤੋਂ ਬਣ ਕੇ ਆਉਂਦੇ? ਹਾਂਜੀ, ਅਸੀਂ ਆਪ ਮਿੱਟੀ ਦੇ ਹੀ ਹੁੰਦੇ ਨੇ? ਇਹ ਵੀ ਮਿੱਟੀ ਦੇ ਹੀ ਹੁੰਦੇ ਆ, ਤੁਸੀਂ ਨਹੀਂ ਬਣਾਉਂਦੇ? ਤੋਂ ਇਲਾਵਾ ਕੀ ਕੁਝ ਇਹ ਚੀਜ਼ਾਂ ਕਿਹੜੀਆਂ ਕੀ ਚੀਜ਼ਾਂ ਨੇ ਜੋ ਪੰਛੀਆਂ ਵਾਸਤੇ? ਡੋਂਗੇ ਹੈਗੇ ਆ, ਕੁੰਡੇ, ਜਿਸ ਤਰ੍ਹਾਂ ਪੰਛੀਆਂ ਪਲੇਟਾਂ ਦਾਣਾ ਪਾਉਣ ਵਾਸਤੇ, ਪਾਣੀ ਵਾਸਤੇ, ਇਹ ਚੀਜ਼ਾਂ। ਅੱਛਾ, ਅੱਜ ਕੱਲ ਲੋਕ ਇਹ ਲੈ ਕੇ ਜਾ ਰਹੇ ਨੇ ਭਾਂਡੇ ਜ਼ਿਆਦਾ? ਹਾਂਜੀ, ਲੈ ਕੇ ਜਾ ਰਹੇ ਆ, ਜਿਸ ਤਰ੍ਹਾਂ ਪੰਛੀਆਂ ਵਾਸਤੇ ਹੋ ਗਏ, ਪਾਣੀ ਵਾਸਤੇ ਹੋ ਗਏ, ਆ ਵੀ ਰਹੇ ਆ, ਕਈ ਨਹੀਂ ਵੀ ਆ ਰਹੇ। ਜਿਸ ਤਰ੍ਹਾਂ ਇਹਦਾ ਸੀਜ਼ਨ ਕਿਹੜੇ ਦਿਨਾਂ ਦੇ ਵਿੱਚ ਜ਼ਿਆਦਾ ਹੁੰਦਾ ਹੈ? ਇਹੀ ਅਪ੍ਰੈਲ ਮਈ 5ਵੇਂ ਮਹੀਨੇ ਤੋਂ 4ਵੇਂ ਮਹੀਨੇ ਤੱਕ ਹੀ ਹੁੰਦਾ। ਤਿਆਰੀ ਤੁਸੀਂ ਕਦੋਂ ਤੋਂ ਕਰਦੇ ਹੋ? ਇਹ ਸਰਦੀਆਂ 'ਚ ਹੀ ਤਿਆਰੀ ਕਰਨੇ ਪੈਂਦੇ ਸਾਨੂੰ, ਸਰਦੀਆਂ ਦੇ ਵਿੱਚ ਹੀ ਤੁਸੀਂ ਤਿਆਰੀ ਸ਼ੁਰੂ ਕਰ? ਹਾਂਜੀ, ਜਿਹੜਾ ਸਰਦੀਆਂ ਦਾ ਬਣਿਆ ਹੁੰਦਾ ਉਹ ਜਿਹ 'ਚ ਪਾਣੀ ਜ਼ਿਆਦਾ ਠੰਡਾ ਰਹਿੰਦਾ ਨਾ, ਇਸ ਕਰਕੇ ਸਰਦੀਆਂ 'ਚ ਹੀ ਤਿਆਰ ਕਰਦੇ। ਅੱਛਾ, ਤੁਸੀਂ ਫਾਇਦੇ ਦੱਸ ਰਹੇ ਸੀਗੇ ਕਿ ਸ਼ੂਗਰ ਜਿਨ੍ਹਾਂ ਨੂੰ ਹੁੰਦੀ ਹੈ ਉਸ ਤੋਂ ਹੋਰ, ਉਸ ਤੋਂ ਇਲਾਵਾ? ਇਹਨਾਂ ਵਾਸਤੇ ਹੀ ਹੁੰਦੇ ਆ ਸ਼ੂਗਰ, ਇਹਨਾਂ ਦੇ ਜਿਹੜੇ ਤੱਤ ਹੁੰਦੇ ਆ ਉਹ ਕੰਟਰੋਲ ਕਰਕੇ ਰੱਖਦੇ ਆ ਜ਼ਿਆਦਾ ਤੋਂ ਵੱਧ। ਹਾਂਜੀ, ਮਤਲਬ ਜੋ ਗੜਵੀ ਇਹ ਭਾਂਡੇ ਦੇ ਹੈਗੇ ਇਹਦੇ ਵਿੱਚ ਪਾਣੀ ਰਹਿੰਦਾ ਹੈ ਤੇ ਉਸ ਦੇ ਜਿਹੜੇ ਤੱਤ ਹੈਗੇ ਆ ਉਸ ਨੂੰ ਜਿਹੜਾ ਉਹ ਕੰਟਰੋਲ ਕਰਕੇ ਰੱਖਦੇ ਸਰ? ਹਾਂਜੀ, ਪੀਨੇ ਉਹ ਪਾਣੀ ਇਹਦੇ? ਹਾਂਜੀ, ਘੜੇ ਦਾ ਹੀ ਪੀਨੇ ਅਸੀਂ। ਠੀਕ ਹੈ, ਤਾਂ ਇਹ ਬਿਲਕੁਲ ਫਾਇਦੇ, ਕੁਝ ਫਾਇਦੇ ਇਹਨਾਂ ਨੇ ਗਿਣਾਏ ਨੇ, ਉਹ ਤੁਹਾਨੂੰ ਹੋਰ ਵੀ ਫਾਇਦੇ ਮੈਂ ਜ਼ਰੂਰ ਦੱਸੂਗਾ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਚੀਜ਼ ਦੇਖੋ। ਜਿਵੇਂ ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਬਰਤਨ ਹੈਗੇ ਨੇ ਇਹ ਚੰਡੀਗੜ੍ਹ ਤੋਂ ਬਣ ਕੇ ਆਉਂਦੇ ਨੇ, ਇਹ ਚੰਡੀਗੜ੍ਹ ਇਸ ਜਗ੍ਹਾ ਦੇ ਉੱਤੇ ਨਹੀਂ ਬਣਾਉਂਦੇ, ਤਾਂ ਕਿਉਂਕਿ ਮੋਡੀਫਾਈ ਹੈ, ਇਸ ਦੀ ਕੁਆਲਿਟੀ ਵੀ ਬੜੀ ਵਧੀਆ ਹੈ, ਤਾਂ ਇਹ ਸਾਰੀਆਂ ਚੀਜ਼ਾਂ ਚੰਡੀਗੜ੍ਹ ਤੋਂ ਬਣ ਕੇ ਆਉਂਦੀਆਂ ਨੇ। ਪਰ ਦੂਜੇ ਬਰਤਨ ਜੇਕਰ ਗੜਵੀ ਦੀ ਗੱਲ ਕਰੀਏ ਜਾਂ ਫਿਰ ਹੋਰ ਘੜੇ ਦੀ ਗੱਲ ਕਰੀਏ ਤਾਂ ਇਹ ਸਾਰੇ ਘੜੇ ਜਿਹੜੇ ਨੇ ਜਾਂ ਫਿਰ ਗੜਵੀ ਜਿਹੜੇ ਨੇ ਇਹ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਹੀ ਬਣਾਉਂਦੇ ਨੇ। ਸਵੇਰ ਤੋਂ ਇਹ ਸਾਰੀਆਂ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ ਹੈ। ਉਹ ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜੋ ਇਸ ਚੀਜ਼ ਨੂੰ ਬਣਾਉਂਦਾ ਹੈ ਉਸਨੂੰ ਜ਼ਿਆਦਾ ਇਸ ਦੇ ਫਾਇਦੇ ਪਤਾ ਹੁੰਦੇ ਨੇ, ਕਿਉਂਕਿ ਜਿਵੇਂ ਦੱਸਿਆ ਇਹਨਾਂ ਨੇ ਕਿ ਅਸੀਂ ਇਹ ਖੁਦ ਇਸਤੇਮਾਲ ਕਰਦੇ ਨੇ। ਹੋਰ ਵੀ ਚੀਜ਼ਾਂ ਨੇ ਉਸ ਬਾਰੇ ਵੀ ਤੁਹਾਡੇ ਤੱਕ ਜਾਣਕਾਰੀ ਦੇਵਾਂਗੇ। ਬੀਬੀ ਇਸ ਜਗ੍ਹਾ ਦੇ ਉੱਤੇ ਹੈ ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਕੰਮ ਕਰਦੇ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ, ਤੁਸੀਂ ਕਿੰਨੇ ਚਿਰ ਤੋਂ ਤੁਸੀਂ ਬਣਾ ਰਹੇ ਹੋ ਇਹ ਭਾਂਡੇ ਮਿੱਟੀ ਦੇ? ਸ਼ੁਰੂ ਤੋਂ ਹੀ ਬਣਾ ਰਹੇ ਹਾਂ, ਜਦੋਂ ਦੇ ਪਹਿਲਾਂ ਦੇ ਕੰਮ ਕਰਦੇ ਹੋਏ, ਜਦੋਂ ਦੇ ਆਏ ਆ ਉਦੋਂ ਦੇ ਕਰਦੇ। ਕਿੰਨਾ ਚਿਰ ਹੋ ਗਿਆ ਹੁਣ ਤੁਸੀਂ ਸ਼ੁਰੂਆਤ ਤੋਂ ਇਸ ਜਗ੍ਹਾ ਦੇ ਉੱਤੇ ਰਹਿ ਰਹੇ ਹੋ? ਸ਼ੁਰੂਆਤ ਤੋਂ ਇੱਥੇ ਹੀ ਰਹਿ ਰਹੇ ਹਾਂ। ਕਈ ਲੋਕ ਨਾ ਹੁਣ ਟ੍ਰੈਂਡ ਜਿਹਾ ਚੱਲਣਾ ਸ਼ੁਰੂ ਹੋ ਗਿਆ ਹੈ, ਲੋਕ ਹੁਣ ਬਰਤਨ ਬਹੁਤ ਖਰੀਦ ਰਹੇ ਨੇ ਮਿੱਟੀ ਦੇ, ਕਿਉਂਕਿ ਸੋਸ਼ਲ ਮੀਡੀਆ ਦੇ ਟ੍ਰੈਂਡ ਹੈ। ਪਹਿਲਾਂ ਕਿਹੋ ਜਿਹੇ ਲੋਕ ਆਉਂਦੇ ਸੀਗੇ ਤੇ ਹੁਣ ਕਿਹੋ ਜਿਹੇ ਲੋਕ ਆ ਰਹੇ ਨੇ ਤੁਹਾਡੇ ਕੋਲ? ਲੋਕ ਹੁਣ ਆ ਰਹੇ ਕਿ ਮਿੱਟੀ ਦੇ ਭਾਂਡੇ ਜੇ ਵਰਤਾਂਗੇ ਤਾਂ ਸਾਨੂੰ ਬਿਮਾਰੀ ਨਾ ਲੱਗੂਗੀ। ਜਿੱਦਾਂ ਹੁਣ ਕਈ ਬਿਮਾਰੀਆਂ ਚੱਲ ਰਹੀ, ਸ਼ੂਗਰ ਹੋ ਜਾਂਦੀ ਹੈ, ਗੈਸ ਹੋ ਜਾਂਦਾ ਹੈਗਾ, ਇੱਕ ਯੂਰੀਆ ਜਾ ਰਹੀ ਹੈ, ਕਿੰਨੀਆਂ ਬਿਮਾਰੀਆਂ ਆ ਗਈਆਂ ਨੇ। ਇਸ ਕਰਕੇ ਲੋਕੀ ਕਹਿੰਦੇ ਕਿ ਨਾ ਅਸੀਂ ਮਿੱਟੀ ਦਾ ਭਾਂਡਾ ਹੀ ਵਰਤਣਾ, ਅੱਗੇ ਤਾਂ ਜਿੱਦਾਂ ਪਹਿਲਾਂ ਦੁਨੀਆਂ ਲੋਕੀ ਵਰਤਦੇ ਸੀ ਉਸ ਤਰ੍ਹਾਂ ਹੀ ਵਰਤਣੇ ਹੈਗੇ, ਤੇ ਮਿੱਟੀ ਦੇ ਭਾਂਡੇ 'ਚ ਕੋਈ ਬਿਮਾਰੀ ਨਹੀਂ ਹੈਗੀ। ਇਸ ਕਰਕੇ ਮਤਲਬ ਘੜੇ ਘੁੜੇ ਤੋੜੀਆਂ ਤਾੜੀਆਂ ਯੂਜ ਕਰਦੇ ਹੁਣ ਕੋਲੇ। ਬੜਾ ਟ੍ਰੈਂਡ ਆ ਗਿਆ, ਕੁੱਲੜ ਪੀਜ਼ਾ ਖਾਓ, ਉਸ ਤੋਂ ਬਾਅਦ ਗੜਵੀ ਚਿਕਨ, ਗੜਵੀ ਦੇ ਵਿੱਚ ਸਾਰਾ ਕੁਝ ਇਹਨਾਂ ਦੇ ਮਿੱਟੀ ਦੇ ਭਾਂਡੇ 'ਚ ਹੀ ਬਣਾਉਂਦੇ ਹੁਣ ਤਾਂ।
ਬਾਵਾ ਚਿਰ ਤੋਂ ਕੰਮ ਕਰ ਰਹੇ ਹੋ, ਤੁਹਾਨੂੰ ਫਾਇਦੇ ਵੀ ਬੜੇ ਪਤਾ ਹੋਣੇ ਆ, ਕੁਝ ਫਾਇਦੇ ਦੱਸੋ ਜਿਹੜੇ ਲੋਕਾਂ ਨੂੰ। ਫਾਇਦਾ ਕੀ ਹੈ, ਉਹੀ ਹੈਗਾ ਵੀ ਜਿੱਦਾਂ ਹੁਣ ਘੜੇ ਘੁੜੇ ਹੈਗੇ, ਇਹਨਾਂ ਦਾ ਪਾਣੀ ਪੀਣਾ ਵਧੀਆ ਹੁੰਦਾ ਹੈਗਾ, ਹਰ ਚੀਜ਼ ਮਿੱਟੀ ਦੀ ਵਰਤੋਂ ਵਧੀਆ ਰਹਿੰਦੀ ਹੈਗੀ। ਜਿੱਦਾਂ ਹੁਣ ਪਹਿਲਾਂ ਚਾਹ ਚੂਹ ਲੋਕੇ ਇਹਨੂੰ ਆਪਣੇ ਇਹਨਾਂ ਚ ਦਿੰਦੇ ਸੀਗੇ, ਮਿੱਟੀ ਦੇ ਕੁੱਲੜਾਂ ਚ ਦਿੰਦੇ ਸੀਗੇ, ਹੁਣ ਫੇਰ ਅਗਲੇ ਆ ਗਏ ਮਿੱਟੀ ਦੇ ਕੁੱਲੜ ਹੀ ਆ ਗਏ, ਫੇਰ ਅਗਲੇ ਇਹਨਾਂ ਚ ਚਾਹ ਦਿੰਦੇ ਹੈਗੇ, ਹੁਣ ਤਾਂ ਪੈਲਸਾਂ ਚ ਵੀ ਜਾਂਦੇ ਹੈਗੇ ਸਾਡੇ ਇੱਧਰੋਂ, ਮਤਲਬ ਘੁੰਮ ਘੁਮਾ ਕੇ ਚੀਜ਼ ਦੁਬਾਰਾ ਉਸਤੇ ਹੀ ਆ ਗਈ। ਹਾਂ, ਹੁਣ ਸਿਹਤ ਦੇ ਵੱਲ ਧਿਆਨ ਜ਼ਿਆਦਾ ਪੈ ਗਿਆ, ਕਿਉਂਕਿ ਇੱਕ ਇੱਕ ਬੰਦੇ ਨੂੰ ਚਾਰ ਚਾਰ ਪੰਜ ਪੰਜ ਤਾਂ ਬਿਮਾਰੀਆਂ ਹੈਗੀਆਂ, ਤੇ ਬੰਦਾ ਕਿਹੜੀ ਕਿਹੜੀ ਚੀਜ਼ ਦੀ ਦਵਾਈ ਖਾਵੇ। ਇਸ ਕਰਕੇ ਤਾਂ ਅਗਲੇ ਕਹਿੰਦੇ ਇਹੀ ਭਾਂਡੇ ਯੂਸ ਕਰੀਏ ਅਸੀਂ, ਜਿਹਦੇ ਨਾਲ ਸਾਡੀਆਂ ਬਿਮਾਰੀਆਂ ਕੱਟੀਆਂ ਜਾਣ, ਇਸ ਕਰਕੇ ਅਗਲੇ ਲੈ ਕੇ ਜਾਂਦੇ ਸਾਡੇ ਕੋਲ। ਭਾਂਡੇ ਜਿਹੜੇ ਨੇ ਤੁਸੀਂ ਬਣਾ ਰਹੇ ਹੋ ਮਿੱਟੀ ਦੇ, ਇਹ ਇਸ ਨੂੰ ਤਿਆਰ ਕਰਨ ਦੇ ਲਈ ਕਿੰਨਾ ਸਮਾਂ ਲੱਗਦਾ ਹੈ, ਕਦੋਂ ਤੋਂ ਤੁਸੀਂ ਤਿਆਰੀਆਂ ਕਰ? ਭਰਾਵਾ ਜ਼ਿਆਦਾ ਕਰਕੇ ਤਾਂ ਸਾਡਾ ਬਾਹਰਲਾ ਹੀ ਮਾਲ ਹੈਗਾ, ਅਸੀਂ ਖੁਦ ਹੀ, ਕਿਉਂਕਿ ਹਰ ਚੀਜ਼ ਦਾ ਕਾਰੀਗਰ ਅਲੱਗ ਅਲੱਗ ਹੁੰਦਾ ਹੈਗਾ, ਜਿਹੜਾ ਘੜੇ ਘੁੜੇ ਅਸੀਂ ਬਾਹਰੋਂ ਹੀ ਲੈ ਕੇ ਆਈਦੇ ਹੈਗੇ, ਬਸ ਆਪਾਂ ਤਾਂ ਆਪਣਾ ਵੇਚਣਾ ਹੁੰਦਾ, ਇਹਦੇ ਵਿੱਚ ਜਿਹੜੇ 10-20 ਕਮਾਉਣੇ ਉਹ ਹੀ ਕਮਾਉਣੇ, ਬਾਕੀ ਸਾਰਾ ਸਮਾਨ ਸਾਡਾ ਬਾਹਰਲਾ ਹੀ ਹੈ ਇਸ ਟਾਈਮ 'ਤੇ। ਅਸੀਂ ਕਰਨਾ ਦੇ ਤਾਂ ਦੀਵਾਲੀ ਤਾਂ ਕਰਨਾ, ਜਿੱਦਾਂ ਉਹ ਦੇਖੋ ਦੀਵੇ ਬਣੇ ਹੈਗੇ, ਇੱਦਾਂ ਦੀਵੇ ਦੂਵੇ ਆਪਣੇ ਬਣਾਵਾਂਗੇ ਥੋੜ੍ਹੇ ਬਹੁਤੇ, ਜਦੋਂ ਨਰਾਤੇ ਆਉਂਦੇ ਫਿਰ ਪਿਆਲੇ ਪੂਲੇ ਬਣਾਵਾਂਗੇ, ਨਹੀਂ ਤਾਂ ਸਾਡਾ ਜਿੰਨਾ ਸਮਾਨ ਅਸੀਂ ਬਣਾਉਂਦੇ ਸਾਡਾ ਬਾਜ਼ਾਰ 'ਚ ਚਲ ਜਾਂਦਾ ਹੈਗਾ। ਸਾਡਾ ਸਮਾਨ ਹੁੰਦਾ ਪਾਠ ਪੂਜਾ ਵਾਲਾ, ਜਿਹੜੇ ਮੰਦਰਾਂ 'ਚ ਲੱਗਦਾ ਪਾਠ ਪੂਜਾ 'ਚ ਲੱਗਦਾ ਹੈਗਾ, ਉਹ ਸਮਾਨ ਸਾਡਾ ਹੁੰਦਾ, ਬਾਕੀ ਸਾਡਾ ਸਾਰਾ ਬਾਹਰਲਾ ਹੀ ਮਾਲ ਹੈਗਾ। ਠੀਕ ਹੈ, ਤਾਂ ਆਹ ਤੁਸੀਂ ਸਮਾਨ ਦੇਖੋ, ਇਹ ਸਾਰਾ ਕੁਝ ਸਮਾਨ ਜਿਹੜੇ ਨੇ ਉਹ ਬਾਹਰੋਂ ਆਉਂਦੇ ਨੇ, ਕਿਉਂਕਿ ਹਰੇਕ ਚੀਜ਼ ਦਾ ਕਾਰੀਗਰ ਜਿਹੜਾ ਹੈ ਉਹ ਵੱਖਰਾ ਹੁੰਦਾ ਹੈ, ਅਤੇ ਕਈ ਸਮਾਨ ਜਿਹੜੇ ਨੇ ਉਹ ਬਾਹਰੋਂ ਲੈ ਕੇ ਆਉਂਦੇ ਨੇ, ਅਤੇ ਕਈ ਸਮਾਨ ਇਸ ਜਗ੍ਹਾ ਦੇ ਉੱਤੇ ਹੀ ਆ ਕੇ ਜਿਹੜਾ ਬਣਾਉਂਦੇ ਨੇ, ਜਿਵੇਂ ਕਿ ਇਹ ਦੀਵੇ ਹੋ ਗਏ ਨੇ, ਉਸ ਤੋਂ ਬਾਅਦ ਇਹ ਗੜਵੀਆਂ ਹੋ ਗਈਆਂ ਨੇ, ਅਤੇ ਉਸ ਤੋਂ ਬਾਅਦ ਹੋਰ ਕੁੱਲੜ, ਇਹ ਸਾਰੇ ਕੁੱਲੜ ਜਿਹੜੇ ਨੇ ਇਹ ਕੁਝ ਚੀਜ਼ਾਂ ਇਸ ਜਗ੍ਹਾ ਦੇ ਉੱਤੇ ਬਣਾਈਆਂ ਜਾਂਦੀਆਂ ਨੇ, ਅਤੇ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਇਹ ਬਾਹਰੋਂ ਲੈ ਕੇ ਆਉਂਦੇ ਨੇ, ਤਾਂ ਕਿ ਲੋਕਾਂ ਨੂੰ ਜਿਹੜਾ ਹੈ ਉਹ ਸਿਹਤ ਦੇ ਨਾਲ ਪਿਆਰ ਰਹੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਨੇ, ਲੋਕ ਅੱਜ ਕੱਲ੍ਹ ਆਪਣੀ ਸਿਹਤ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੇ ਨੇ, ਤਾਂ ਮੁੜ ਦੁਬਾਰਾ ਤੋਂ ਹੀ ਜਿਵੇਂ ਪਹਿਲਾਂ ਠੇਠ ਪੰਜਾਬ ਦੇ ਵਿੱਚ, ਜਿਵੇਂ ਪਹਿਲਾਂ ਬਰਤਨ ਦੇ ਵਿੱਚ ਜਿਹੜਾ ਰੋਟੀ ਖਾਂਦੇ ਸੀਗੇ ਲੋਕ, ਪਾਣੀ ਪੀਂਦੇ ਸੀਗੇ, ਉਂਝ ਫਿਰ ਤੋਂ ਜਿਹੜਾ ਹੈ ਉਹ ਦੁਬਾਰਾ ਤੋਂ ਲੋਕ ਇਸ ਵੱਲ ਮੁੜਨਾ ਸ਼ੁਰੂ ਕਰ ਦਿੱਤਾ। ਇਹ ਤਸਵੀਰ ਤੁਹਾਡੇ ਤੱਕ ਸਾਂਝੀ ਇੱਕ ਵਾਰ ਦੁਬਾਰਾ ਤੋਂ ਕਰੂੰਗਾ ਇਸ ਸਾਰੀਆਂ ਚੀਜ਼ਾਂ ਦੇ। ਤਾਂ ਇੱਕ ਘੁਮਿਆਰ ਭੈਣ ਹੈ ਜੋ ਕਿ ਕਾਫੀ ਫਾਇਦੇ ਜਾਣਦੀ ਹੈ, ਉਸਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਾਫੀ ਸੋਸ਼ਲ ਮੀਡੀਆ 'ਤੇ ਵੀ ਭੈਣ ਜਿਹੜੀ ਹੈ ਉਹ ਟ੍ਰੈਂਡ ਵੀ ਕਰਦੀ ਰਹੀ ਹੈ। ਭੈਣ ਸਭ ਤੋਂ ਪਹਿਲਾਂ ਤਾਂ ਜ਼ਰੂਰ ਤੁਹਾਡਾ ਨਾਮ ਕੀ ਹੈ? ਮੇਰਾ ਨਾਮ ਰੂਪਾ ਜੀ। ਤੇ ਤੁਸੀਂ ਕਿੰਨੇ ਚਿਰ ਤੋਂ ਇਸ ਜਗ੍ਹਾ ਦੇ ਉੱਤੇ ਕੰਮ? ਜਦੋਂ ਦਾ ਵਿਆਹ ਹੋਇਆ ਜਦੋਂ ਦਾ ਇਹੀ ਕੰਮ ਕਰਨ ਦੇ। ਤੁਸੀਂ ਇੱਥੇ ਆਏ ਹੋ ਜਦੋਂ ਦਾ ਵਿਆਹ ਹੋਇਆ? ਅੱਛਾ, ਕਰਦੇ ਸੀ ਨਾ ਵੱਡੇ ਕੰਮ, ਕਰਦੇ ਸੀ ਫਿਰ ਆਪਾਂ ਵੀ ਅੱਗੇ ਨਾਲ ਹੀ। ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਹੁਣ ਬੜਾ ਟ੍ਰੈਂਡ ਚੱਲ ਰਿਹਾ ਹੈ, ਕਿਉਂਕਿ ਲੋਕ ਕਹਿੰਦੇ ਨੇ ਕਿ ਭਾਂਡੇ ਦੇ ਬਰਤਨ ਦੇ ਵਿੱਚ ਹੁਣ ਖਾਣਾ ਪੀਣਾ ਖਾਇਆ ਕਰੀਏ, ਕਿਉਂਕਿ ਸਿਹਤ ਲਈ ਵਧੀਆ ਰਹਿੰਦਾ ਹੈ। ਲੋਕ ਕਿਹੋ ਜਿਹੇ ਆ ਰਹੇ ਨੇ, ਪਹਿਲਾਂ ਨਾਲੋਂ ਵੱਧ ਆ ਰਹੇ ਨੇ ਜਾਂ ਫਿਰ ਹੋਰ ਘੱਟ ਗਏ ਨੇ? ਪੁਰਾਣੇ ਵਾਲੇ ਜਿਹੜੇ ਹੈਗੇ ਆ ਦੁਆਰੇ ਵਾਪਸ ਆ ਰਹੇ ਆ ਭਾਂਡੇ ਦੇਣ ਵਾਸਤੇ, ਮਤਲਬ ਮਿੱਟੀ ਦੇ ਕੜਾ ਹੋ ਗਿਆ, ਜਿੱਦਾਂ ਕਿ ਸਬਜ਼ੀ ਵਾਸਤੇ ਬਰਤਨ ਹੋ ਗਏ, ਕੜਾਹੀ ਹੋ ਗਈ, ਏਦਾਂ ਚੀਜ਼ਾਂ ਦਹੀਂ ਵਾਸਤੇ ਕੁੱਜਾ ਦੇ ਗਿਆ ਦੇਣ ਦੇ ਪਏ ਗਿਆ ਇਸ ਟਾਈਮ। ਹਾਂਜੀ, ਤੇ ਬਾਕੀ ਮਤਲਬ ਜੋ ਨਵੇਂ ਲੋਕ ਨੇ ਜੋ ਟ੍ਰੈਂਡ ਦੇਖ ਰਹੇ ਨੇ ਉਹ ਨਹੀਂ ਆ ਰਹੇ? ਜਿੱਦਾਂ ਪੁਰਾਣੇ ਨੂੰ ਦੇਖਦੇ ਆ ਨਾ, ਦੇ ਕੇ ਜਾਂਦੇ ਪਏ ਕੜੇ, ਫਿਰ ਨਵੇਂ ਵੀ ਆ ਰਹੇ, ਅਜੀ ਗੱਲ ਨਹੀਂ, ਸਭ ਪੀਂਦੇ ਪਏ ਮਿੱਟੀ ਦਾ ਬਰਤਨ ਦਾ ਪਾਣੀ ਪੀਂਦੇ ਪਏ ਅਜੇ ਤੱਕ। ਅੱਛਾ, ਇੱਕ ਤੁਸੀਂ ਜਿਵੇਂ ਫਾਇਦੇ ਦੱਸੇ ਸੀਗੇ ਪਹਿਲਾਂ, ਕੀ ਫਾਇਦੇ ਨੇ ਇਹਨਾਂ ਮਿੱਟੀ ਦੇ ਬਰਤਨ ਦੇ ਵਿੱਚ ਖਾਣਾ ਖਾਣ ਪਾਣੀ ਪੀਣ ਦੇ ਨਾਲ ਕਿਹੜੇ ਕਿਹੜੇ ਫਾਇਦੇ ਨੇ, ਕਿਹੜੀ ਕਿਹੜੀ ਬਿਮਾਰੀਆਂ ਦੂਰ ਹੁੰਦੀਆਂ? ਪਹਿਲੇ ਤਾਂ ਸਬਜ਼ੀ ਦੀ ਹਾਂਡੀ ਦੀ ਗੱਲ ਕਰਦੇ ਹਾਂ, ਪਹਿਲੇ ਮਿੱਟੀ ਦੇ ਭਾਂਡੇ ਦੇ ਵਿੱਚ ਸਬਜ਼ੀ ਬਣਾਉਂਦੇ ਹੁੰਦੇ ਸੀ, ਕੋਈ ਗੈਸ ਨਹੀਂ ਹੁੰਦਾ ਸੀ, ਕੋਈ ਬਿਮਾਰੀ ਨਹੀਂ ਲੱਗਦੀ ਹੁੰਦੀ ਸੀ। ਇਸ ਟਾਈਮ ਕੁੱਕਰ ਦੇ ਵਿੱਚ ਬਣਾਉਂਦੀ ਹੈ ਸਬਜ਼ੀ, ਉਹ ਗੈਸ ਨਾਲ ਬਣਦੀ ਹੈ ਸਬਜ਼ੀ, ਉਹ ਗੈਸ ਅੱਜ ਕੱਲ੍ਹ ਲੋਕਾਂ ਦੇ ਗੈਸ ਜ਼ਿਆਦਾ ਹੋਣ ਲੱਗੀ, ਪੈਰ ਗੋਡੇ ਦੁੱਖਣ ਲੱਗੇ, ਉਹ ਦੰਦ ਨਹੀਂ ਰਹੇ ਪੈਦੇ ਵਾਲੇ, ਜਿੱਦਾਂ ਕਿ ਦਾਦੋ ਕਿ ਮੁਹਾਸੇ ਆਉਣ ਲੱਗੇ ਮੂੰਹ ਦੇ ਉੱਤੇ, ਦਾਦੋ ਜਿੱਦਾਂ ਮਰਜ਼ੀ ਘੜੇ ਦਾ ਪਾਣੀ ਪੀਓ, ਮੁਹਾਸੇ ਵਗੈਰਾ ਕੁਛ ਨਹੀਂ ਹੁੰਦਾ ਇਹਦੇ ਨਾਲ, ਕੋਈ ਨੁਕਸਾਨ ਨਹੀਂ ਹੈ ਤੁਹਾਡਾ ਮਿੱਟੀ ਦੇ ਭਾਂਡੇ ਨਾਲ। ਅਤੇ ਸਬਜ਼ੀ, ਦਾਲ, ਸਬਜ਼ੀ ਜਿੱਦਾਂ ਦਾਦੋ ਕਿ ਸਾਗ, ਜੋ ਮਰਜ਼ੀ ਤੁਸੀਂ ਬਣਾ ਸਕਦੇ ਹੋ। ਦਹੀਂ ਵਾਸਤੇ ਹੈਗਾ ਭਾਂਡਾ ਇੱਕ, ਦਹੀਂ ਜਮਾ ਸਕਦੇ ਤੁਸੀਂ, ਡੋਂਗ ਦੇ ਵਿੱਚ ਹੋ ਗਿਆ, ਕੁੱਜੇ ਦੇ ਵਿੱਚ ਹੋ ਗਿਆ, ਬਹੁਤ ਵਧੀਆ ਦਹੀਂ ਜੰਮਦੇ ਹੈਗੇ। ਹੁਣ ਤਾਂ ਸਾਡੇ ਹਲਵਾਈ ਜਿਹੜੇ ਹੁੰਦੇ ਆ ਪਰਾਤ ਸਾਡੇ ਕੋਲ ਮਿੱਟੀ ਦੀ ਦੇ ਕੇ ਜਾਂਦੇ, ਉਹ ਇਸਤੇਮਾਲ ਕਰਦੇ ਨੇ। ਅੱਗੇ ਸਰੀਰ ਦੀ ਪਰਾਤਾਂ ਦੇ ਵਿੱਚ ਜਮਾਉਂਦੇ ਸੀ, ਹੁਣ ਸਾਡੇ ਕੋਲ ਮਿੱਟੀ ਦੀ ਪਰਾਤ ਹੈਗੀ ਆ, ਉਹਦੇ ਵਿੱਚ ਦਹੀਂ ਜਮਾਉਂਦੇ ਹਲਵਾਈ ਵੀ, ਦਹੀਂ ਬਹੁਤ ਵਧੀਆ ਜੰਮਦੀ ਹੈ ਸਾਡੇ ਭਾਂਡੇ ਮਿੱਟੀ ਦੇ। ਸ਼ੂਗਰ ਦੀ ਬਿਮਾਰੀ ਬੜੀ ਲੋਕਾਂ ਨੂੰ ਤੰਗ ਕਰਦੀ ਹੈ, ਘੜੇ ਦੇ ਪਾਣੀ ਪੀਣ ਨਾਲ ਸ਼ੂਗਰ ਦੀ ਬਿਮਾਰੀ ਵੀ? ਉਹ ਵੀ ਚਲੋ ਦੂਰ ਤਾਂ ਨਹੀਂ ਹੁੰਦੀ, ਠੀਕ ਤਾਂ ਨੋਰਮਲ ਤਾਂ ਰਹਿੰਦੀ ਹੈਗੀ ਆ, ਉਹਦਾ ਪਾਣੀ ਪੀਣ ਨਾਲ ਜਿਵੇਂ ਰੱਜ ਆ ਜਾਂਦਾ ਪਾਣੀ ਪੀਣ ਨਾਲ, ਘੜੇ ਦੇ ਪਾਣੀ ਨਾਲ। ਹੁਣ ਤੁਸੀਂ ਫਰਿੱਜ ਦਾ ਪਾਣੀ ਪੀਓ, ਉਹਦੇ ਨਾਲ ਰੱਜ ਨਹੀਂ ਆਉਂਦੇ, ਤੁਸੀਂ ਦੁਆਰੇ ਦੁਆਰੇ ਠੰਡਾ ਪਾਣੀ ਮੰਗੋਗੇ ਫਰਿੱਜ ਦਾ ਪੀ ਦੋਗੇ, ਤਾਂ ਜਿਹੜਾ ਘੜੇ ਦਾ ਪਾਣੀ ਹੈ ਤੁਸੀਂ ਇੱਕ ਵਾਰ ਪੀ ਦੋਗੇ ਤੁਹਾਨੂੰ ਰੱਜ ਆ ਜਾਣੀ ਪਾਣੀ ਨਾਲ। ਹਾਂਜੀ,
ਜੋ ਭਾਂਡੇ ਭਾਜੀ ਇਹੀ ਆ ਕਿ ਸਬਜ਼ੀ ਵਾਲਾ ਭਾਂਡਾ ਹੋ ਗਿਆ ਇੱਕ ਦਹੀਂ ਵਾਲਾ ਹੋ ਗਿਆ ਜਾਂ ਘੜਾ ਹੋ ਗਿਆ ਬਸ ਇਹੀ ਤਿੰਨ ਚੀਜ਼ ਹੈਗੀਆਂ ਹਾਂਜੀ ਤੇ ਲੋਕ ਅੱਜ ਕੱਲ ਸੋਸ਼ਲ ਮੀਡੀਆ ਤੇ ਜੋ ਟ੍ਰੈਂਡ ਚੱਲ ਰਿਹਾ ਕੁੱਲੜ ਪੀਜ਼ਾ ਲੋਕੀ ਖਾ ਰਹੇ ਨੇ ਉਸ ਤੋਂ ਬਾਅਦ ਹਾਂਡੀ ਚਿਕਨ ਖਾ ਰਹੇ ਨੇ ਹਾਂਡੀ ਮਟਨ ਜੋ ਵੀ ਚੀਜ਼ਾਂ ਇਹ ਮਤਲਬ ਮਿੱਟੀ ਦੇ ਬਰਤਨ ਦੇ ਵਿੱਚ ਬਣ ਰਹੀਆਂ ਨੇ ਕੀ ਉਹ ਫਾਇਦੇਮੰਦ ਨੇ ਭਾਜੀ ਫਾਇਦੇ ਹੀ ਆ ਤਾਂ ਹੀ ਦੇ ਕੇ ਜਾਂਦੇ ਪਏ ਹਲੇ ਤੱਕ ਹੁਣ ਤੋਂ ਜ਼ਿਆਦਾ ਦੇ ਕੇ ਨਾ ਕੁੱਲਰ ਪੀਜ਼ਾ ਤਾਂ ਸਾਡੇ ਵਾਧੂ ਦੇ ਕੇ ਜਾਂਦੇ ਪਏ ਹੈਗੇ ਆ ਗਲਾਸ ਕੁੱਲਰ ਪੀਜ਼ਾ ਤੇ ਵਿਗਿਆਨੀ ਜਿਹਨੂੰ ਕਹਿੰਦੇ ਕਿ ਬਕਰਮ ਹਾਂਜੀ ਉਹ ਚੀਜ਼ ਬਣਾਉਂਦੇ ਪਏ ਹੈਗੇ ਆ ਹਾਂਜੀ ਅੱਛਾ ਲੋਕ ਮਤਲਬ ਇਹ ਚੀਜ਼ਾਂ ਦੀ ਡਿਮਾਂਡ ਕਰਦੇ ਆ ਹਾਂਜੀ ਜ਼ਿਆਦਾ ਹੈਗੀ ਇਸ ਵਕਤ ਹਾਂਜੀ ਹਾਂਜੀ ਠੀਕ ਹੈ ਸ਼ੁਕਰੀਆ ਤੇ ਜਿੱਦਾਂ ਕਿ ਸਾਡੇ ਬਾਰੇ ਇਦਾਂ ਕਿਹਾ ਕਿਸੇ ਨੇ ਕੈਮੀਕਲ ਬਣਾ ਮਿਲਾਉਂਦੇ ਪਏ ਮਿੱਟੀ ਦੇ ਵਿੱਚ ਮਗਰ ਅਸੀਂ ਮਿੱਟੀ ਦੇ ਵਿੱਚ ਕੋਈ ਕੈਮੀਕਲ ਨਹੀਂ ਮਿਲਾਉਂਦੇ ਪਏ ਕਿਸੇ ਨੇ ਫਾਹ ਉਡਾਈ ਹੋਈ ਆ ਸਾਡੇ ਮਿੱਟੀ ਦੇ ਭਾਂਡੇ ਬਾਰੇ ਕਿ ਇਹ ਕੈਮੀਕਲ ਮਿਲਾਉਂਦੇ ਆ ਕਈ ਗਾਹਕ ਆਉਂਦੇ ਆ ਕਸਟਮਰ ਸਾਡੇ ਕੋਲ ਆਣ ਕੇ ਕਹਿੰਦੇ ਆ ਕਿ ਤੁਸੀਂ ਮਿੱਟੀ ਦੇ ਵਿੱਚ ਕੈਮੀਕਲ ਮਿਲਾਉਂਦੇ ਸਾਡੇ ਸਾਹਮਣੇ ਆ ਕੇ ਦਿਖਾਵੇ ਅਸੀਂ ਕਿਹੜੀ ਕੈਮੀਕਲ ਮਿਲਾਉਂਦੇ ਪਏ ਆ ਸਾਨੂੰ ਤਦੋਂ ਪਤਾ ਲੱਗੇਗਾ ਕਿ ਹਾਂ ਅਸੀਂ ਆਹ ਚੀਜ਼ ਮਿਲਾਉਂਦੇ ਪਏ ਆ ਸਾਡੇ ਮੂੰਹ ਤੇ ਤਦੋਂ ਆਣ ਕੇ ਕਹਿੰਦੇ ਐ ਬਾਹਰ ਫਾਹ ਨਾ ਉਡਾਣ ਕੋਈ ਵੀ ਬਿਲਕੁਲ ਤੁਸੀਂ ਗੱਲ ਸਹੀ ਕਹੀ ਹੈ ਕਿ ਜੋ ਲੋਕ ਅਫਵਾਹ ਫੈਲਾਉਂਦੇ ਨੇ ਉਹ ਕਿਤੇ ਨਾ ਕਿਤੇ ਗਲਤ ਨੇ ਇੱਕ ਵਾਰ ਜ਼ਰੂਰ ਇਸ ਜਗ੍ਹਾ ਦੇ ਉੱਤੇ ਆ ਕੇ ਚੈੱਕਆਊਟ ਕਰਨ ਤਾਂ ਬਿਲਕੁਲ ਇਹ ਤਸਵੀਰ ਤੁਸੀਂ ਦੁਬਾਰਾ ਤੋਂ ਦੇਖੋ ਇਹ ਸਾਰੇ ਮਿੱਟੀ ਦੇ ਬਣੇ ਭਾਂਡੇ ਨੇ ਜਿਸ ਦੇ ਵਿੱਚ ਜਿਹੜਾ ਹੈ ਤੁਸੀਂ ਖਾਣਾ ਬਣਾਉਂਗੇ ਪਾਣੀ ਪੀਊਂਗੇ ਅਤੇ ਦਹੀਂ ਵਰਗੀਆਂ ਚੀਜ਼ਾਂ ਨੂੰ ਜਮਾ ਕੇ ਰੱਖੋਗੇ ਤਾਂ ਬੜੇ ਹੀ ਫਾਇਦੇ ਤੁਹਾਨੂੰ ਹੋ ਸਕਦੇ ਨੇ ਜਿਵੇਂ ਕਿ ਬੀਬੀ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਘੜੇ ਦੇ ਪਾਣੀ ਪੀਣ ਦੇ ਨਾਲ ਕਿਹੜੀ ਬਿਮਾਰੀ ਦੂਰ ਹੁੰਦੀ ਹੈ ਮਿੱਟੀ ਦੇ ਬਰਤਨ ਦੇ ਵਿੱਚ ਬਣੇ ਭੋਜਨ ਖਾਣ ਦੇ ਨਾਲ ਕਿਹੜੀ ਬਿਮਾਰੀ ਦੂਰ ਹੁੰਦੀ ਹੈ ਤਾਂ ਇਹ ਸਾਰੀ ਤਸਵੀਰ ਸਾਰੀ ਜਾਣਕਾਰੀ ਤੁਹਾਡੇ ਤੱਕ ਕਿਉਂ ਅਸੀਂ ਲੈ ਕੇ ਆਏ ਹਾਂ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬੜਾ ਹੀ ਇਸਦਾ ਟ੍ਰੈਂਡ ਚੱਲ ਰਿਹਾ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਪਸੰਦ ਆਈ ਹੋਵੇਗੀ ਜੇਕਰ ਵੀਡੀਓ ਅਤੇ ਜਾਣਕਾਰੀ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ ਜਲੰਧਰ